ਜਿਹੜੀ ਕਨਵੈਨਸ਼ਨ ਸੀ ਧਾਰੀਵਾਲ ਦੇ ਵਿੱਚ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ? ਬਹੁਤ ਵਧੀਆ। ਬਹੁਤ ਵਧੀਆ। ਕਿੰਨਾ ਕੁ ਵਧੀਆ? ਬਹੁਤ ਵਧੀਆ। ਠੀਕ। ਕਨਵੈਨਸ਼ਨ ਅਟੈਂਡ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਬੱਚਿਆਂ ਦੇ ਵਿੱਚ ਬਹੁਤ ਗੱਲਾਂ ਸਿੱਖੀਆਂ ਜਿਹਦੇ ਵਿੱਚ ਮੈਂ ਇੱਕ ਗੱਲ ਦੱਸਣਾ ਚਾਹੁੰਦਾ। ਮੈਂ ਅੱਜ ਬੱਚਨ ਵਿੱਚੋਂ ਇਹ ਸਿੱਖਿਆ ਕਿ ਅਸੀਂ ਜੋ ਵੀ ਦੁਆ ਵਿੱਚ ਮੰਗੀ ਵਿਸ਼ਵਾਸ ਨਾਲ ਉਹੀ ਪੂਰਾ ਹੋ ਜਾਏਗਾ। और अभी हम ब्रेकफास्ट तैयार कर रहे हैं और समय है 5:40। Praise the Lord. Welcome to Sunday School. Host and Amasi Ecclesia. Today is 7th of January 2024. और आज हम जा रहे हैं होस्ट एंड अमसी एक्लेसिया के हेडक्वार्टर धारीवाल और वहां पे है नए साल की एक दिन की कन्वेंशन। सैम तोड़ के नो और ब्रदर सैम आ रहे हैं टांडा से और यहाँ से ये हमें ज्वाइन करेंगे। सात बज के 20 मिनट हुए हैं और विजिबिलिटी बहुत ही कम है, आप देख सकते हो। वैसे हम 1.5 घंटे में पहुँचते हैं लेकिन इस तरह के मौसम में हमें ज़्यादा समय लगेगा। दसुआ से मुकेरिया हमें लगेंगे करीब 15 मिनट। हम पहुंच गए हैं यादपुर और एडमिन बाकी बच्चों को लेके आ रहे हैं। जो ताली रूह से कर दूं।
ਅਸੀਂ ਸਾਰੇ ਹੱਥ ਜੋੜ ਕੇ ਤਾਰੀਫ ਕਰਾਂਗੇ हम पहुंच चुके हैं होसना मसीह कलीसिया के हेडक्वार्टर चर्च ग्राउंड। और लंगर हॉल में अभी संगत के लिए भोजन तैयार हो रहा है और इबादत के बाद सभी को भोजन डिस्ट्रीब्यूट किया जाएगा।
मुझे खुदा के फजल से एक बीमारी आई, वो भी खुदा ने बहुत बड़ा फजल किया मुझ पर, तो इस बीमारी को आने दिया, नाश होने के लिए नहीं, डबल मसा पाने के लिए। और ध्यान से सुनिए, तब उसने मुझसे जवाब मुझको जवाब दिया कि ये जुरबाबल के लिए सब के लिए नहीं, ओनली फॉर जुरबाबल के लिए, सिर्फ जुरबाबल के लिए खुदा वंद का कलाम है, सिर्फ जुरुबाबल के लिए खुदामंद का कलाम है, ना तो जोर से और ना तवाराई से, बल्कि मेरी रूह से रब्बुल उफवाज फरमाता है। रब्बुल उपवाद कौन कौन आज
इकरार करके यहोवा के संग रहना चाहते हैं और इबादत खत्म होने के बाद बैक्सर बपतिस्मे होंगे। यदि आप चाहते हैं यहोवा में संग रहे, आपके लिए यहोवा बोलेगा, जो कहेंगे, जो भी कहेंगे, जो भी कहेंगे, आज वही होगा, वही होगा, वही होगा। यहोवा बोलेगा, यहोवा बोलेगा, बोलेगा, यहोवा रोमी की देखेगा की देखेगा व्लॉग देखा सी कितनी बारी। हां चलो ठीक है, जैम सीधी जैम। ਇਹਨਾਂ ਦੇ ਬ੍ਰਦਰ ਏਲੀਆ ਨੂੰ, ਬਾਜੀ ਨੂੰ, ਖੁਦਾ ਬਾਪ, ਸੋਸਨ ਨੂੰ, ਹਨੂਕ ਨੂੰ, ਐਸਤਰ ਨੂੰ ਤੇਰੇ ਫਜ਼ਲ ਦੇ ਸਪੁਰਦ ਕਰਦੇ ਹਾਂ। ਤੂੰ ਆਪਣੇ ਲੋਕਾਂ ਦਾ ਸਫ਼ਰ ਮੁਬਾਰਕ ਕਰਨਾ, ਆਪਣੇ ਖੁਦਾ ਬਾਪ ਲੋਕਾਂ ਨੂੰ ਖੈਰੀਅਤ ਨਾਲ ਆਪਣੇ ਆਪਣੇ ਘਰ ਵਿੱਚ ਲੈ ਕੇ ਵਾਪਰ ਜਾਣਾ।
तेरा नाम मुबारक ते बरकत वाला होवे। जो जो खुदा बाप अज दा वचन बोया गया इन्हां सभना दी जिंदगी विच हजारा हजारा गुणा फलदार होवे। खुदावंदा जो अज बाणी विच सुनिया जो तेरी सरन हेठ आउंदे ने ਉਹ ਕਦੀ ਵੀ ਨਹੀਂ ਸ਼ਰਮਿੰਦਾ ਹੁੰਦੀ। ਖੁਦਾ ਬਾਬ ਇਹ ਨਵਾਂ ਸਾਲ ਤੇਰੇ ਲੋਕਾਂ ਲਈ ਮੁਬਾਰਕ ਤੇ ਬਰਕਤ ਵਾਲਾ ਹੋਵੇ ਯਿਸੂ ਦੇ ਨਾਂ 'ਚ, ਆਮੀਨ। ਕਦੀ ਵੀ ਨਾ ਭੁੱਲ ਬਖਸ਼ਿਸ਼ਾਂ ਉਹਦੀਆਂ ਨੂੰ, ਕਦੀ ਵੀ ਨਾ ਭੁੱਲ ਬਖਸ਼ਿਸ਼ਾਂ, ਤੂੰ ਕਹਿ ਆਏ ਮੇਰੀ ਜਾਂ ਮੁਬਾਰਕ ਖੁਦਾ ਹੈ, ਤੂੰ ਕਹਿ ਆਏ ਮੇਰੀ मुबारक खुदा है तू आखाए मेरी जान, तू आखाए मेरी मुबारक खुदा है तू आखाए मेरी जान, मुबारक खुदा के ओ सदा ही ना पवित्र सदा है, के ओ नाम पवित्र सदा है तू आखाए मेरी जान। तेरे सारे पापानू ओ है मिटौंदा, तेरे सारे पापानू ओ है मिटौंदा, तेनू सारे रोगा तो देंदा शिफा है, तेनू सारे गा तो देंदा शिफा है तू आखाए मेरी जान, तू आखाए मेरी जान। तेरी जान नू मौत तो है बचौंदा, तेरी जान नू मौत तो है बचौंदा, तेनू ताज रहमत दा करदा अता है, तेनू ताज आखाए मेरी जान, तू आखाए मेरी जान, तेनू चंगियां चीजां नाल ओ है रजौंदा, तेनू चंगियां चीजां नाल ओ है रजौंदा, तेरी उम्र नू खुशी बख्शदा है, तेरी खुशी बख्शदा है तू आखाए मेरी जान, तू आखाए मेरी जान। उका बांदे वांगर तेनू जोर दे के, उका बांदे वांगर तेनू जोर दे के, ओ तेरी जवानी नू कर दा नवा है, ओ तेरी करदा नवा तू आखाए मेरी जान, तू आखाए मेरी विखाया है रा अपना मुंह सानू उसने, विखाया है उच्ची गाओ सारे, विखाया है रा अपना मुंह सानू उसने, विखाया है रा अपना मुंह सानू उसने, विखाया है रा अपना मुंह सानू उसने, बनी इसराइलिया दायो रहनुमा है, बनी इसराइलिया दायो रहनुमा, तू आखाए मेरी जान, तू आखाए मेरी जान, मुबारक खुदा है तू आखाए मेरी जान, ते ओ सदा ही ना पवित्र सदा है, ते ओ तू आखाए मेरी जान, तू आखाए मेरी जान, तू आखाए मेरी जान। और ती दसना वा कि आज एक दिन दी जिहड़ी कन्वेंशन सी धारीवाल दे विच, उत्थे तुसी वचन सुन के संता कोलो सिख के तुहानू किस तरह का लगा? बहुत वधिया।
ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਅੱਜ ਦੀ ਮੀਟਿੰਗ ਦੇਖ ਕੇ? ਬਹੁਤ ਵਧੀਆ। ਕਿੰਨਾ ਕੁ ਵਧੀਆ? ਬਹੁਤ ਵਧੀਆ। ਠੀਕ ਆ, ਜਾਓ। ਜਿਸ ਤਰ੍ਹਾਂ ਸਾਡੇ ਵੱਡੇ ਸੰਤ ਸਾਡੇ ਗੁਰੂ ਜੀ ਹੈ ਨਾ, ਉਹ ਸਾਨੂੰ ਸਿਖਾਉਂਦੇ ਆ ਬੜੀਆਂ ਚੀਜ਼ਾਂ, ਉਹਨਾਂ ਕੋਲੋਂ ਸਿੱਖਣ ਨੂੰ ਸਾਨੂੰ ਮਿਲਦੀਆਂ। ਉਹਨਾਂ ਦੀ ਕੋਈ ਇੱਕ ਚੀਜ਼ ਦੱਸੋ ਜੀ। ਖੁਦ ਵੀ ਵਕਤ ਵਿੱਚ ਰਹਿੰਦੇ, ਸਾਨੂੰ ਵੀ ਵਕਤ ਵਿੱਚ ਰਹਿਣਾ ਸਿਖਾਉਂਦੇ। ਸ਼ਾਬਾਸ਼, ਸਹੀ ਹੈ। ਸਾਰੇ ਇੱਧਰ ਧਿਆਨ ਦਿਓ। ਹੁਣ ਤੁਸੀਂ ਸਾਰਿਆਂ ਨੇ ਅੱਜ ਦੀ ਜਿਹੜੀ ਕਨਵੈਨਸ਼ਨ ਆ ਉਹਦਾ ਇੱਕ ਤਰ੍ਹਾਂ ਦਾ ਫੀਡਬੈਕ ਦੇਣਾ ਵਾ ਕਿ ਤੁਹਾਨੂੰ ਪਿਛਲੀ ਵਾਰ ਨਾਲੋਂ ਇਸ ਵਾਰੀ ਕੀ ਅਲੱਗ ਲੱਗਾ, ਕੀ ਯੂਨੀਕ ਲੱਗਾ। ਤੁਸੀਂ ਸਾਰਿਆਂ ਨੇ ਦੱਸਣਾ ਵਾ ਆਪਣਾ ਆਪਣਾ, ਠੀਕ ਹੈ? ਜਦੋਂ ਮੈਂ ਰਾਤ ਭਰ ਸਫ਼ਰ ਕਰਕੇ ਆ ਰਿਹਾ ਸੀਗਾ ਅਤੇ ਥਕਾਵਟ ਵੀ ਸੀਗੀ ਅਤੇ ਥੋੜ੍ਹੀ ਮਤਲਬ ਡਲਨੈਸ ਵੀ ਸੀਗੀ, ਉਸ ਤੋਂ ਬਾਅਦ ਜਦੋਂ ਮੈਂ ਸਵੇਰੇ ਆਉਂਦਿਆਂ ਸਾਰੇ ਜਦੋਂ ਮੈਂ ਗੁਰੂ ਜੀ ਉਹਨਾਂ ਨੂੰ ਮਿਲਿਆ ਅਤੇ ਉਹਨਾਂ ਨੂੰ ਮਿਲਦੇ ਹੀ ਮੇਰੇ ਵਿੱਚ ਇੱਕ ਅਲੱਗ ਨਈ ਕੁਵਤ ਆ ਗਈ, ਇੱਕ ਅਲੱਗ ਨਈ ਊਰਜਾ ਮੈਂ ਆਪਣੇ ਵਿੱਚ ਫੀਲ ਕੀਤੀ ਅਤੇ ਜਿਹਦੇ ਨਾਲ ਮੇਰੀ ਸਾਰੀ ਥਕਾਵਟ ਦੂਰ ਹੋ ਗਈ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਕਨਵੈਨਸ਼ਨ ਅਟੈਂਡ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਬੱਚਿਆਂ ਦੇ ਵਿੱਚ ਬਹੁਤ ਗੱਲਾਂ ਸਿੱਖੀਆਂ, ਜਿਹਦੇ ਵਿੱਚ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਕਿ ਸਾਨੂੰ ਹਮੇਸ਼ਾ ਡਿਸਿਪਲਿਨ ਦੇ ਵਿੱਚ ਰਹਿਣਾ ਚਾਹੀਦਾ। ਹਾਂ, ਠੀਕ ਆ, ਸ਼ਾਬਾਸ਼। ਸਾਨੂੰ ਕਿਹ 'ਚ ਰਹਿਣਾ ਚਾਹੀਦਾ? ਹਮੇਸ਼ਾ ਡਿਸਿਪਲਿਨ ਦੇ। ਮੈਂ ਅੱਜ ਬਚਨ ਵਿੱਚੋਂ ਇਹ ਸਿੱਖਿਆ ਕਿ ਅਸੀਂ ਜੋ ਵੀ ਦੁਆ ਵਿੱਚ ਮੰਗੀ ਵਿਸ਼ਵਾਸ ਨਾਲ ਉਹੀ ਪੂਰਾ ਹੋ ਜਾਏਗਾ। ਹਾਂ, ਵਿਸ਼ਵਾਸ ਦੇ ਵਿੱਚ, ਵਿਸ਼ਵਾਸ ਨਾਲ ਅਸੀਂ ਜੋ ਵੀ ਮੰਗਦੇ ਹਾਂ ਪਰਮੇਸ਼ਵਰ ਕੋਲੋਂ ਉਹ ਸਾਨੂੰ ਮਿਲ ਜਾਂਦਾ, ਲੇਕਿਨ ਕੰਡੀਸ਼ਨ ਕੀ ਆ? ਵਿਸ਼ਵਾਸ ਤੇ ਵਿਸ਼ਵਾਸ ਦੇ ਨਾਲ ਕਰਮ ਵੀ, ਵਿਸ਼ਵਾਸ ਦੇ ਨਾਲ ਕਰਮ ਵੀ। ਹਾਂ, ਗੁਰੂ ਜੀ ਬਚਨ ਸੁਣਾਉਂਦੇ ਪਏ ਸੀ ਤਾਂ ਉਹਨਾਂ ਨੇ ਇੱਕ ਵਿੱਚ ਗੱਲ ਦੱਸੀ ਸੀ ਕਿ ਮੈਂ ਜੋ ਵੀ ਹਾਂ ਖੁਦਾ ਦੀ ਰਹਿਮਤ ਵਿੱਚ ਹਾਂ। ਜੇ ਮੈਂ ਕਹਾਂ ਕਿ ਮੈਂ ਖੁਦ ਕੁਛ ਵੀ ਨਹੀਂ ਹਾਂ, ਮੈਂ ਜੋ ਵੀ ਖੁਦਾ ਦੀ ਰਹਿਮਤ ਵਿੱਚ ਹਾਂ। ਅਸੀਂ ਜੋ ਵੀ ਹਾਂ ਉਹ ਸਿਰਫ ਖੁਦਾ ਦੀ ਰਹਿਮਤ ਦੇ ਕਰਕੇ ਹੀ ਹਾਂ, ਠੀਕ ਆ? ਖੁਦਾ ਦਾ ਰਹਿਮ ਆ ਕਿ ਅਸੀਂ ਅੱਜ ਕਨਵੈਨਸ਼ਨ ਦੇ ਵਿੱਚ ਪਹੁੰਚੇ ਅਤੇ ਪਰਮੇਸ਼ਵਰ ਦੇ ਸੰਤਾਂ ਦੇ ਕੋਲੋਂ ਵਚਨ ਸੁਣਿਆ, ਇਹ ਵੀ ਖੁਦਾ ਦਾ। ਅਤੇ ਬਹੁਤ ਬਹੁਤ ਸਾਰੇ ਲੋਕਾਂ ਨੂੰ ਇਹ ਮੌਕਾ ਹੀ ਨਹੀਂ ਮਿਲਦਾ ਕਿ ਵਚਨ ਸੁਣ ਪਾਉਣ, ਹੈ ਨਾ? ਅਤੇ ਸਾਡੇ 'ਤੇ ਬਹੁਤ ਵੱਡਾ ਰਹਿਮ ਆ ਪਰਮੇਸ਼ਵਰ ਦਾ, ਠੀਕ ਆ? ਹੁਣ ਪਿੰਕੀ, ਤੁਸੀਂ ਦੱਸੋ ਕਿ ਤੁਸੀਂ ਸੈਮਿਲ ਨੂੰ ਆਉਣ ਵੱਲੋਂ ਕਿਹਾ ਸੀਗਾ, ਫਿਰ ਕੀ ਕਹਿੰਦੇ ਹੋ? ਅੱਛਾ, ਉਹਨਾਂ ਨੇ ਪਾਪਾ ਹੋਣਾ ਨਾਲ ਆਉਣਾ ਸੀਗਾ ਅਤੇ ਫਿਰ ਤੁਸੀਂ ਆ ਗਏ, ਤੁਸੀਂ ਸੰਡੇ ਸਕੂਲ ਦੀ ਟੀਮ ਦੇ ਨਾਲ ਆਏ, ਹੈ ਨਾ? ਹਾਂ, ਅਤੇ ਨਾਲੇ ਤੁਸੀਂ ਆਪਣੀ ਰਿਸਪੋਂਸੀਬਿਲਿਟੀ ਪੂਰੀ ਕੀਤੀ। ਵੱਡੇ ਸੰਤਾਂ ਦਾ ਹੁਕਮ ਸੀਗਾ ਕਿ ਸੰਡੇ ਸਕੂਲ ਦੀ ਟੀਮ ਨੇ ਹਾਜ਼ਰ ਹੋਣਾ, ਹੈ ਨਾ? ਅਤੇ ਤੁਸੀਂ ਉਹ ਫਿਰ ਹੁਕਮ ਮੰਨਿਆ, ਠੀਕ ਆ, ਸ਼ਾਬਾਸ਼। ਹੁਣ ਇਸ਼ਾ, ਤੁਸੀਂ ਦੱਸੋ ਕਿ ਗੁਰੂ ਜੀ ਨੇ ਸਭ ਤੋਂ ਪਹਿਲਾਂ ਜਿਹੜਾ ਵਚਨ ਪੜ੍ਹਾਇਆ ਸੀਗਾ ਬਾਈਬਲ ਦੇ ਵਿੱਚੋਂ, ਪੁਰਾਣੇ ਨਿਯਮ ਦੇ ਵਿੱਚੋਂ, ਕਿਹੜਾ ਵਚਨ ਸਭ ਤੋਂ ਪਹਿਲਾਂ ਉਹਨਾਂ ਨੇ ਪੜ੍ਹਾਇਆ ਸੀਗਾ? ਹਾਂ, ਯਕਰੀਆ ਦੀ ਕਿਤਾਬ ਉਹਦਾ 4 ਬਾਬ ਉਹਦੀ 6-7 ਆਇਤ। ਹੁਣ ਮਹਿਕ ਦੇ ਅੱਗੇ ਤੁਸੀਂ ਇੱਕ ਇੱਕ ਵਚਨ ਜਿਹੜਾ ਸੁਣਾਉਣਾ ਵਾ, ਠੀਕ ਆ, ਜਿਹੜਾ ਅੱਜ ਸਿੱਖਿਆ ਅਸੀਂ। Now therefore endure hardness as a good soldier of Jesus Christ. Jesus Christ. ਹਿੰਦੀ ਦੇ ਵਿੱਚ ਵੀ ਬੋਲੋ, ਸੋਲਜ਼ਰ ਬੋਲਣਾ ਨਾਲੇ, ਸੋਲਜ਼ਰ, ਸੋਲਜ਼ਰ। ਚਲੋ ਬੋਲੋ, ਚਲੋ। ਹਾਂਜੀ, ਠੀਕ ਆ, ਸ਼ਾਬਾਸ਼, ਇਹ ਉਰਦੂ 'ਚ ਹਾਂ ਬੋਲਿਆ। ਨਰਗਿਸ, ਉਹ ਵਾਲੀ ਆਇਤ ਦੱਸਣੀ ਆ ਇੰਗਲਿਸ਼ ਦੇ ਵਿੱਚ, ਜਿਹਦੇ ਵਿੱਚ ਸੰਤਾਂ ਨੇ ਰੈਫਰੈਂਸ ਦਿੱਤਾ ਸੀਗਾ ਕਿ ਸਾਨੂੰ ਬੋਲਣ ਦੇ ਵਿੱਚ ਸਲੋ, ਬੋਲਣ ਦੇ ਵਿੱਚ ਧੀਰੇ ਅਤੇ ਸੁਣਨ ਦੇ ਵਿੱਚ ਕਾਹਲੇ। ਉਹ ਵਾਲੀ ਆਇਤ ਤੁਸੀਂ ਇੰਗਲਿਸ਼ ਦੇ ਵਿੱਚ ਸੁਣਾਓ। ਸਾਨੂੰ ਅੱਜ ਦਾ ਵਚਨ ਸੁਣ ਕੇ ਮੈਂ ਇਹ ਸਿੱਖਿਆ ਕਿ ਅਸੀਂ ਆਪਣੇ ਆਪ ਨੂੰ ਬਿਹਤਰ ਬਣਾਉਣਾ ਵਾ, ਆਪਣੇ ਵੱਲ ਧਿਆਨ ਦੇਣਾ, ਆਪਣੇ ਆਪ ਨੂੰ ਇਗਜ਼ਾਮਿਨ ਕਰਨਾ ਵਾ, ਆਪਣੇ ਆਪ ਨੂੰ ਜਾਂਚਣਾ ਵਾ, ਆਪਣੀ ਪ੍ਰੀਖਿਆ ਲੈਣੀ ਆ, ਆਪਣੇ ਆਪ ਨੂੰ ਪਰਖਣਾ ਵਾ, ਠੀਕ ਹੈ? ਅਤੇ ਆਪਣੇ ਆਪ ਨੂੰ ਬਿਹਤਰ ਬਣਾਉਣਾ ਵਾ ਯਿਸੂ ਮਸੀਹ ਦੇ ਵਾਸਤੇ ਕਿ ਪਰਮੇਸ਼ਵਰ ਸਾਨੂੰ ਆਪਣੀ ਮਹਿਮਾ ਦੇ ਵਾਸਤੇ ਇਸਤੇਮਾਲ ਕਰੇ, ਠੀਕ ਆ? ਅਸੀਂ ਜੋ ਵੀ ਸਿੱਖੀਏ ਉਹ ਪਰਮੇਸ਼ਵਰ ਦੇ ਕੰਮ ਆਵੇ। ਆਹੋ, ਤੇ ਉੱਧਰ ਕਰਾ ਲਾਂਗੇ, ਕੋਈ ਨਹੀਂ। ਕਿੱਧਰੋਂ ਦੀ ਕਹਿਣਾ, ਮੈਨੂੰ ਸਮਝ ਨਹੀਂ ਲੱਗੀ। ਇੱਕ ਤਾਂ ਪੁਲ ਤੋਂ ਦੀ ਜੈਮਸੀ ਦੀ, ਸਾਰਿਆਂ ਨੂੰ ਹਾਲੇਲੂਯਾ, ਹਾਲੇਲੂਯਾ, ਹਾਲੇਲੂਯਾ।
हालेलुया। रहम कर सारी कलीसियन बरकत दे, सब ते रहम कर यीशु दे नाम में, आमीन।